ਦੋਸਤੋ ਆ ਆਏ ਸੀ ਅਸੀਂ ਰਾਵੀ ਤੇ ਯਾਨੀ ਕਿ ਹੈਡ ਬੱਲੋਗੀ ਤੇ ਰਾਵੀ ਦਾ ਜਿਹੜਾ ਤੇ ਹੈਡ ਵੇਖਣ ਆਏ ਸੀ। ਅਸੀਂ ਇੱਥੇ ਦੇਖਿਆ ਜੀ ਪਾਣੀ ਜਿਹੜਾ ਉੱਥੇ ਇੰਨਾ ਕੋਈ ਨਹੀਂ ਚੜਿਆ। ਇਹ ਵੇਖੋ ਤੁਸੀਂ ਪਾਣੀ ਦੇ ਵਿੱਚ ਜਿਹੜੇ ਦਰਖਤ ਨੇ ਉਹ ਵੀ ਨਾਰਮਲ ਉਂਝ ਹੀ ਖੜੇ ਹੋਏ ਨੇ ਤੇ ਪਾਣੀ ਦੇ ਵਿੱਚ ਜਿਹੜੇ ਛੋਟੇ ਮੋਟੇ ਪੌਦੇ ਲੱਗੇ ਹੁੰਦੇ ਨੇ ਦਰਿਆ ਦੇ ਵਿੱਚ ਉਹ ਵੀ ਉਂਝ ਹੀ ਲੱਗੇ ਹੋਏ ਸਨ। ਉਸ ਤੋਂ ਬਾਅਦ ਜੀ ਅਸੀਂ ਮਕਾਮੀ ਲੋਕਾਂ ਕੋਲ ਪੁੱਛਿਆ, ਉਹ ਵੀ ਇੱਥੇ ਇਹੀ ਕਹਿੰਦੇ ਕਿ ਇਹ ਨਾਰਮਲ ਪਾਣੀ ਹੈ, ਆਮ ਦਿਨਾਂ 'ਚ ਵੀ ਤਕਰੀਬਨ ਇੰਨਾ ਹੀ ਹੁੰਦਾ ਹੈ। ਹਾਂ ਪਾਣੀ ਦੀ ਸਪੀਡ ਬਹੁਤ ਹੈ, ਬਾਕੀ ਅਸੀਂ ਇਹੀ ਦੁਆ ਕਰ ਸਕਦੇ ਹਾਂ ਅੱਲਾਹ ਪਾਕ ਇਸ ਪਾਣੀ ਤੋਂ ਸਭ ਦੀ ਹਿਫਾਜ਼ਤ ਫਰਮਾਏ ਤੇ ਜਿੰਨੀ ਲੋੜ ਹੈ ਓਨਾ ਹੀ ਪਾਣੀ ਦੇਵੇ, ਕਿਉਂਕਿ ਪੰਜਾਬ ਨੂੰ ਜਦੋਂ ਵੀ ਪਾਣੀ ਮਿਲਿਆ ਲੋੜਾਂ ਦੇ ਮੁਤਾਬਕ ਨਹੀਂ ਮਿਲਿਆ।